ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸ਼ਨ ਕੌਰ ਅੰਮ੍ਰਿਤਸਰ ਤੋਂ ਤੁਹਾਡਾ ਸਾਰਿਆਂ ਸਵਾਗਤ ਹੈ ਸੰਧੂ ਬੁਟੀਕ ਅੰਮ੍ਰਿਤਸਰ ਚੈਨਲ ਤੇ। ਹਾਂਜੀ, ਹੋਰ ਸੁਣਾਓ, ਸਾਰੇ ਠੀਕ ਠਾਕ? ਉਮੀਦ ਕਰਦੇ ਠੀਕ ਠਾਕ ਹੋਵੋਗੇ। ਅੱਜ ਜਿਹੜੇ ਅਸੀਂ ਸੂਟ ਅੱਜ ਦੀ ਵੀਡੀਓ 'ਚ ਲੈ ਕੇ ਆਏ, ਸਾਰੀਆਂ ਡਰੈਸਿਸ ਆਪਾਂ ਰੈਡੀ ਕੀਤੀਆਂ ਨੇ। ਇਹ ਬੱਚਿਆਂ ਦੀਆਂ ਕੁਛ ਡਰੈਸਿਸ ਨੇ, ਕੁਝ ਉਹਨਾਂ ਦੇ ਮਦਰ ਦੀਆਂ ਨੇ ਜਿਹੜੇ ਆਪਾਂ ਤੁਹਾਨੂੰ ਦਿਖਾਵਾਂਗੇ। ਬਹੁਤ ਸੋਹਣੇ ਸੂਟ, ਜਿਹੜੀਆਂ ਡਰੈਸਿਸ ਜਿਹੜੀਆਂ ਬਹੁਤ ਸੋਹਣੀਆਂ ਰੈਡੀ ਹੋਈਆਂ ਨੇ। ਚਲੋ ਚੱਲਦੇ, ਤੁਹਾਨੂੰ ਦਿਖਾਉਂਦੇ ਹਾਂ ਆਪਾਂ ਜਿਹੜੇ ਸੂਟ ਆਪਾਂ ਤੁਹਾਡੇ ਵਾਸਤੇ ਡਰੈਸ ਜਿਹੜੀਆਂ ਰੈਡੀ ਕਰਵਾਈਆਂ ਨੇ। ਵੀਡੀਓ ਪਸੰਦ ਆਈ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਡਰੈਸਿਸ ਕਿਹੋ ਜਿਹੀਆਂ ਲੱਗੀਆਂ ਨੇ। ਜਿਨ੍ਹਾਂ ਨੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਜ਼ਰੂਰ ਕਰ ਲੈਣਾ। ਚਲੋ ਦਿਖਾਉਂਦੇ ਹਾਂ ਤੁਹਾਨੂੰ। ਸਭ ਤੋਂ ਪਹਿਲਾਂ ਜਿਹੜੀ ਤੁਹਾਨੂੰ ਮੈਂ ਡਰੈਸ ਦਿਖਾਵਾਂਗੀ, ਇਹ ਤਿੰਨੇ ਡਰੈਸਿਸ ਜਿਹੜੀਆਂ ਨੇ ਮਦਰ ਡਾਟਰ ਦੀਆਂ ਨੇ। ਬਹੁਤ ਸੋਹਣੀਆਂ ਡਰੈਸਿਸ ਜਿਹੜੀਆਂ ਰੈਡੀ ਹੋਈਆਂ ਨੇ। ਇਹ ਦੇਖੋ, ਇਹ ਸਾਰੀਆਂ ਡਰੈਸਿਸ ਸਾਡੀਆਂ ਜਿਹੜੀਆਂ ਬਾਹਰ ਜਾਣੀਆਂ ਨੇ। ਇਹ ਪਿਓਰ ਸ਼ਨੀਲ ਦੇ ਜਿਹੜੀਆਂ ਨੇ ਉਹਨਾਂ ਨੇ ਆਪਣੀ ਡਰੈਸ ਤਿਆਰ ਕਰਵਾਈ ਹੈ। ਇਹ ਕਲੀਆਂ ਵਾਲੀ ਫਰੋਕ ਰੈਡੀ ਕਰਵਾਈ ਹੈ। ਇਹ ਦੇਖੋ, ਨੈਕ 'ਤੇ ਜਿਹੜਾ ਅਸੀਂ ਪੈਚ ਦਿੱਤਾ, ਪੈਚ ਤੁਸੀਂ ਦੇ ਸਕਦੇ ਹੋ, ਨੈਕ 'ਤੇ ਪੈਚ ਲਗਾਇਆ ਬਹੁਤ ਸੋਹਣੇ, ਅਤੇ ਬਾਜੂ 'ਤੇ ਜਿਹੜਾ ਅਸੀਂ ਪੂਰੀਆਂ ਲੈਸਾਂ ਦਾ ਕੰਮ ਕੀਤਾ। ਇਹ ਸਾਰੀਆਂ ਜਿਹੜੀਆਂ ਹੈ ਇਹ ਲੈਸਾਂ ਲੱਗੀਆਂ। ਨਾਲ ਮੈਂ ਤੁਹਾਨੂੰ ਇਹਦੇ ਪਿੱਕ ਦਿਖਾਵਾਂਗੀ, ਉਹਨਾਂ ਨੇ ਸਾਨੂੰ ਪਿੱਕ ਸੈਂਡ ਕੀਤੀ ਸੀ, ਸੇਮ ਹੀ ਅਸੀਂ ਉਹੀ ਡਿਜ਼ਾਇਨ ਜਿਹੜਾ ਰੈਡੀ ਕੀਤਾ ਹੈ। ਇਹ ਦੇਖੋ, ਇਸ ਤਰ੍ਹਾਂ ਜਿਹੜਾ ਆ ਬਾਜੂ 'ਤੇ ਡਿਜ਼ਾਇਨ ਦਿੱਤਾ ਅਤੇ ਨੈਕ 'ਤੇ ਡਿਜ਼ਾਇਨ ਦਿੱਤਾ, ਅਤੇ ਘੇਰੇ 'ਤੇ ਤੁਸੀਂ ਦੇ ਸਕਦੇ ਹੋ। ਹੈਵੀ ਅਸੀਂ ਜਿਹੜੀ ਘੇਰੇ 'ਤੇ ਲੈਸ ਲਗਾਈ ਆ, ਆ ਸਾਰੀ ਲੇਸ ਦੇ ਸਕਦੇ ਤੁਸੀਂ। ਘੇਰਾ ਇਹਦਾ ਜਿਹੜਾ ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਘੇਰਾ ਬਣਾਇਆ ਫਰੋਕ ਦਾ, ਪਿਓਰ ਸ਼ਨੀਲ ਰੋਇਲ ਬਲਿਊ। ਇਹ ਦੇਖੋ, ਸੇਮ ਇਹਦੇ ਨਾਲ ਦੀਆਂ ਡਰੈਸਾਂ ਜਿਹੜੀਆਂ ਉਹਨਾਂ ਦੀ ਅਸੀਂ ਡਾਟਰ ਦੀਆਂ ਤਿਆਰ ਕਰਵਾਈਆਂ। ਇਹ ਮਦਰ ਦੀ ਹੈ। ਇਹ ਦੇਖੋ, ਇਹਦੇ ਨਾਲ ਜਿਹੜੀ ਸਲਵਾਰ ਆ ਇਹ ਆਪਾਂ ਇਸ ਤਰ੍ਹਾਂ ਰੈਡੀ ਕੀਤੀ ਹੈ ਬਨਾਰਸੀ 'ਚ, ਨਾਲ ਦੁਪੱਟਾ ਪਿਓਰ ਔਰਗੈਂਜ਼ਾ ਦਾ ਵਾਈਟ, ਪ੍ਰੋਪਰ ਲੇਸ ਲਗਾਈ ਆ ਰੋਇਲ ਬਲਿਊ ਇਸ ਤਰ੍ਹਾਂ। ਹਾਂਜੀ, ਇਹਨਾਂ ਦੇ ਮੈਂ ਤੁਹਾਨੂੰ ਡਾਟਰ ਦੇ ਵੀ ਦਿਖਾਉਂਦੀ ਹਾਂ, ਸੇਮ ਫਰੋਕਾਂ ਰੈਡੀ ਕੀਤੀਆਂ ਨੇ। ਇਹ ਦੇਖੋ, ਇਹ ਛੋਟੀ ਦੀ ਹੈ, ਸੇਮ ਉਸੇ ਤਰ੍ਹਾਂ ਲੇਸ ਲਗਾਈ ਘੇਰੇ 'ਤੇ, ਨੈਕ 'ਤੇ ਡਿਜ਼ਾਇਨ ਲੇਸ ਦਾ ਦਿੱਤਾ ਆ, ਬਾਜੂ 'ਤੇ ਸੇਮ ਡਿਜ਼ਾਇਨ ਦਿੱਤਾ ਆ, ਸੇਮ ਇਹੀ ਸਲਵਾਰ ਇਹਦੇ ਨਾਲ ਰੈਡੀ ਕਰਵਾਈ ਆ ਜਿਸ ਤਰ੍ਹਾਂ ਦੀ ਉਹਨਾਂ ਦੀ ਮਦਰ ਦੀ ਸੀ। ਦੁਪੱਟੇ ਵੀ ਸੇਮ ਹੀ ਰੈਡੀ ਕਰਵਾਏ ਨੇ, ਇਹ ਛੋਟੀ ਦੀ ਸੀ, ਇਹ ਵੱਡੀ ਦੀ। ਇਹ ਦੇਖੋ, ਤਿੰਨਾਂ ਦੀਆਂ ਡਰੈਸਿਸ ਜਿਹੜੀਆਂ ਨੇ ਸੇਮ ਰੈਡੀ ਕਰਵਾਈਆਂ। ਇਹ ਦੇਖੋ, ਬਹੁਤ ਸੋਹਣੀਆਂ ਡਰੈਸਿਸ ਰੈਡੀ ਹੋਈਆਂ ਨੇ। ਬੋਟਮ ਵੀ ਦੇਖ ਸਕਦੇ ਤੁਸੀਂ ਸੇਮ। ਨੈਕ ਸੂਟ ਜਿਹੜਾ ਦਿਖਾਵਾਂਗੀ, ਕਸਟਮਰ ਦਾ ਟਾਈ ਐਂਡ ਡਾਈ ਦੇ ਵਿੱਚ ਅਸੀਂ ਕਰਵਾਇਆ ਸੂਟ, ਰੈਡੀ ਹੋ ਕੇ ਆਇਆ ਸੀ ਬਲੈਕ ਕਲਰ ਦੇ ਵਿੱਚ। ਇਹ ਤੁਸੀਂ ਮੈਨੂੰ ਵੀ ਵੇਅਰ ਕੀਤਾ, ਵੇਖਿਆ ਹੋਣਾ ਹੈ। ਇਹ ਦੇਖੋ, ਇਹ ਅਸੀਂ ਘੇਰੇ 'ਤੇ ਸੇਮ ਉਸੇ ਤਰ੍ਹਾਂ ਦੇ ਕਟਾਂ ਜਿਹੜੇ ਸੀ ਅਸੀਂ ਸਲਿਪਸ 'ਤੇ ਵੀ ਕਰਵਾ ਦਿੱਤੇ ਅਤੇ ਘੇਰੇ 'ਤੇ ਵੀ ਕਰਾ ਦਿੱਤੇ। ਬੈਕ ਫਰੰਟ ਸੇਮ ਇੱਕੋ ਜਿੱਕੇ ਹੀ ਆ, ਟਾਈ ਐਂਡ ਡਾਈ ਕਰਵਾਇਆ ਪਿਓਰ ਮਸਲੀਨ 'ਚ। ਨੈਕ 'ਤੇ ਡਿਜ਼ਾਇਨ ਜਿਹੜਾ ਅਸੀਂ ਪੋਰਲੀ ਬਟਨ ਦਾ ਦਿੱਤਾ ਹੈ, ਅਤੇ ਇਹਦੇ ਬਾਜੂ 'ਤੇ ਵੀ ਇਸੇ ਤਰ੍ਹਾਂ। ਬੋਟਮ ਤੁਸੀਂ ਦੇ ਸਕਦੇ ਹੋ, ਬੋਟਮ ਵੀ ਬਹੁਤ ਸੋਹਣੀ ਰੈਡੀ ਕਰਵਾਈ ਹੈ। ਇਹ ਬੋਟਮ 'ਤੇ ਦੇਖੋ, ਇਹ ਡਿਜ਼ਾਇਨ ਬੋਟਮ 'ਤੇ ਆ, ਮਸਲੀਨ ਦਾ ਦੁਪੱਟਾ ਆਏਗਾ ਇੰਨਾ, ਫੋਰ ਸਾਈਡਡ ਅਸੀਂ ਜਿਹੜੀ ਇਸੇ ਤਰ੍ਹਾਂ ਲੇਸ ਲਗਾਈ ਹੈ। ਇਹ ਦੇਖ ਸਕਦੇ ਤੁਸੀਂ, ਬਹੁਤ ਸੋਹਣਾ ਦੁਪੱਟਾ ਵੀ ਰੈਡੀ ਹੋਇਆ ਹੈ, ਇਹ ਲੇਸ ਲਗਾਈ, ਫੋਰ ਸਾਈਡਡ ਜਿਹੜੀ ਇਸ ਤਰ੍ਹਾਂ ਜੀਪੀਓ ਦੀ ਲੇਸ ਲੱਗੀ। ਹਾਂਜੀ, ਉਹਨਾਂ ਦੀਆਂ ਬੇਟੀਆਂ ਦੀਆਂ ਹੀ ਅਸੀਂ ਫਰੋਕਾਂ ਜਿਹੜੀਆਂ ਰੈਡੀ ਕੀਤੀਆਂ, ਨੈੱਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀਆਂ ਫਰੋਕਸ ਰੈਡੀ ਹੋਈਆਂ ਨੇ। ਇਹ ਦੇਖੋ, ਤੁਸੀਂ ਕਿਸੇ ਨੇ ਵੀ ਆਪਣੇ ਬੱਚੇ ਵਾਸਤੇ ਇਸ ਤਰ੍ਹਾਂ ਦੀ ਚੀਜ਼ ਡਰੈਸ ਵਗੈਰਾ ਤਿਆਰ ਕਰਵਾਉਣੀ ਹੋਵੇ ਕਰਵਾ ਸਕਦੇ ਹੋ, ਪ੍ਰੋਪਰ ਜਿਹੜੀ ਸਾਨੂੰ ਕਾਪੀ ਭੇਜੋਗੇ ਸੇਮ ਅਸੀਂ ਕਰ ਦਾਂਗੇ। ਇਹ ਦੇਖੋ, ਇਹ ਵੱਡੀ ਬੇਟੀ ਦੀ, ਉਹਨਾਂ ਦੀ
ਇਹ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਪਿਆਰੀ ਰੈਡੀ ਹੋਈ ਹੈ। ਇਸ ਤਰ੍ਹਾਂ ਲੇਸ ਲਗਾ ਕੇ ਅਸੀਂ ਡਰੈਸ ਜਿਹੜੀ ਪ੍ਰੋਪਰ ਤਿਆਰ ਕੀਤੀ। ਘੇਰੇ ਤੇ ਵੀ ਆ ਵੇਖੋ ਲੇਸ ਲੱਗੀ ਆ, ਬਹੁਤ ਸੋਹਣੀਆਂ ਫਰੋਕਸ ਬਣੀਆਂ। ਨੈਕਸਟ ਜਿਹੜੇ ਮੈਂ ਦਿਖਾਵਾਂਗੀ ਲਹਿੰਗੇ ਰੈਡੀ ਕੀਤੇ ਨੇ, ਬਹੁਤ ਪਿਆਰੇ ਲਹਿੰਗੇ ਜਿਹੜੇ ਰੈਡੀ ਹੋਏ ਨੇ ਆਪਾਂ ਕੋਲ। ਇਹ ਦੇਖੋ, ਇਹ ਦੇਖੋ, ਹਾਂਜੀ ਇਹ ਲਹਿੰਗਾ ਤੁਸੀਂ ਦੇਖ ਰਹੇ ਹੋ ਵੱਡੀ ਬੇਟੀ ਦਾ ਹੈ, ਇਹ ਰੈਡੀ ਕਰਵਾਇਆ। ਇਹਦਾ ਫਲੇਅਰ ਦੇਖੋ, ਸਾਰੀਆਂ ਆਪਾਂ ਜਿਹੜੀਆਂ ਫਲੇਅਰ ਤੇ ਲੇਸ ਲਗਾਈਆਂ, ਇਹ ਸਾਰੀਆਂ ਤੁਸੀਂ ਲੇਸਾਂ ਦੇਖ ਸਕਦੇ ਹੋ, ਸਾਰਾ ਲੇਸਾਂ ਦਾ ਕੰਮ ਹੈ। ਇਹ ਦੇਖੋ ਪਿਓਰ ਸ਼ਨੀਲ ਤੇ ਅਸੀਂ ਲਹਿੰਗਾ ਜਿਹੜਾ ਰੈਡੀ ਕੀਤਾ। ਇਹ ਦੇਖੋ ਬੜਾ ਹੀ ਪਿਆਰਾ ਲਹਿੰਗਾ ਜਿਹੜਾ ਰੈਡੀ ਹੋਇਆ ਹੈ, ਫੁੱਲ ਇਹਦੀ ਫਲੇਅਰ ਆਇਆ ਰਿਹਾ। ਇਹ ਦੇਖੋ ਨਾਲ ਜਿਹੜੀ ਕੁੜਤੀ ਰੈਡੀ ਕੀਤੀ ਹੈ ਉਹ ਵੀ ਬੜੀ ਪਿਆਰੀ ਹੈ। ਇਹ ਦੇਖੋ ਇਹ ਕੁੜਤੀ ਦੇਖੋ, ਕੁੜਤੀ 'ਤੇ ਵੀ ਸਾਰਾ ਲੇਸਾਂ ਦਾ ਹੀ ਕੰਮ ਆ। ਇਹ ਦੇਖੋ ਘੇਰੇ 'ਤੇ ਅੱਗੇ ਪਿੱਛੇ ਅਸੀਂ ਇਸੇ ਤਰ੍ਹਾਂ ਲੇਸਾਂ ਦਾ ਸਾਰਾ ਕੰਮ ਕੀਤਾ। ਦੁਪੱਟੇ ਜਿਹੜੇ ਨਾਲ ਰੈਡੀ ਕੀਤੇ ਬਹੁਤ ਸੋਹਣੇ ਤਿਆਰ ਕੀਤੇ, ਪਿਓਰ ਔਰਗੈਂਜ਼ਾ ਦੇ ਦੁਪੱਟੇ ਨੇ, ਤੁਸੀਂ ਵੀ ਕਰਵਾ ਸਕਦੇ ਹੋ। ਇਹ ਦੇਖੋ ਇਹ ਵੱਡੀ ਬੇਟੀ ਦਾ ਸੀ, ਛੋਟੀ ਦਾ ਮੈਂ ਤੁਹਾਨੂੰ ਦਿਖਾਉਂਦੀ ਹਾਂ, ਛੋਟੀ ਦਾ ਵੀ ਬਹੁਤ ਸੋਹਣਾ ਰੈਡੀ ਕੀਤਾ ਹੈ। ਇਹ ਦੇਖੋ ਇਹ ਛੋਟੀ ਦਾ ਕੀਤਾ, ਸੇਮ ਹੀ ਕੀਤੇ ਇੱਕੋ ਜਿੱਕੇ। ਇਹ ਕੁੜਤੀ ਦੇਖੋ ਜੀ, ਇਹ ਛੋਟੀ ਦਾ, ਇਹਦੇ ਨਾਲ ਵੀ ਦੁਪੱਟਾ ਸੇਮ ਹੀ ਰੈਡੀ ਕੀਤਾ। ਇਹ ਦੇਖੋ ਛੋਟਾ ਜਿਹਾ ਦੁਪੱਟਾ ਰੈਡੀ ਕੀਤਾ। ਹਾਂਜੀ ਇਹਦੇ ਵਿੱਚ ਤੁਹਾਨੂੰ ਕੋਈ ਵੀਡੀਓ ਪਸੰਦ ਆਉਂਦੀ ਹੈ ਸੇਮ ਤੁਸੀਂ ਡਿਜ਼ਾਇਨ ਰੈਡੀ ਕਰਵਾਉਣਾ, ਬੱਚੇ ਵਾਸਤੇ ਕਿਸੇ ਤਰ੍ਹਾਂ ਦਾ ਵੀ ਲਹਿੰਗਾ ਰੈਡੀ ਕਰਵਾਉਣਾ, ਫਰੋਕ ਰੈਡੀ ਕਰਵਾਉਣਾ, ਹਰ ਤਰ੍ਹਾਂ ਦਾ ਤੁਹਾਨੂੰ ਡਿਜ਼ਾਇਨ ਜਿਹੜਾ ਅਸੀਂ ਰੈਡੀ ਕਰ ਦਾਂਗੇ। ਵੀਡੀਓ ਪਸੰਦ ਆਈ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਡਰੈਸ ਕਿਹੋ ਜਿਹੀਆਂ ਲੱਗੀਆਂ ਨੇ। ਫਿਰ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜ਼ਰੂਰ ਕਰ ਲੈਣਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।